ਲੋ ਬਈ ਜੱਟੋ, ਟਰੈਕਟਰ ਆਪਾਂ ਨੇ ਅੱਜ ਕਰਨਾ ਤਿਆਰ ਅਤੇ ਅੱਜ ਚੱਲਦੀ ਆ ਉਹਦੀ ਟੈਸਟਿੰਗ। ਅਤੇ ਆਪਾਂ ਨੇ ਅੱਜ ਉਹਦੇ ਟਾਇਰ ਥੋੜ੍ਹੇ ਥੋੜ੍ਹੇ ਕੁਛ ਹੋਣੇ ਨੇ, ਅਤੇ ਆਪਣੇ ਵਿਕਰਮ ਥੂਆ ਅਤੇ ਦੀਪਕ ਬਾਈ ਆਏ ਹੋਏ ਨੇ ਅਤੇ ਉਹ ਲੱਗੇ ਹੋਏ ਨੇ, ਤੁਹਾਨੂੰ ਚੱਲਦੇ ਹਾਂ ਆਪਾਂ ਦਿਖਾਉਂਦੇ ਚੱਲ ਕੇ। ਅਤੇ ਬਾਈ ਬ੍ਰੇਕ ਬੰਨ ਗਏ ਆਪਣੇ, ਖੜਾ ਲਏ ਟਰੈਕਟਰ ਅਤੇ ਟਾਇਰ ਘਸਾਏ ਜਾ ਰਹੇ ਨੇ ਉਹਦੇ। ਕੰਮ ਚੱਲਦਾ ਪੂਰੇ ਜ਼ੋਰਾਂ ਸ਼ੋਰਾਂ 'ਤੇ। ਧੂੰਆਂ ਕਰ ਛੱਡਿਆ, ਲੋ ਬਈ ਮੁੰਡਿਓ ਕਹਿੰਦੇ ਚਿੱਪ ਕੱਢਣ ਤੋਂ ਬਾਅਦ ਤੇ ਹੁਣ ਵਾਪਸ ਕਰਾਂਗੇ, ਰੋਟੀ ਪਾਣੀ ਖਾ ਲਈਏ ਪਹਿਲਾਂ ਫਿਰ ਕਰਾਂਗੇ। ਦੋ ਵਜੇ ਮੁੰਡਿਓ ਦੇਖਿਓ ਇਹ ਪਾਇਆ ਹੋਇਆ ਗਾਹ ਪੂਰਾ, ਉਹ ਖੜਾ ਹੁਣ ਆਪਣਾ ਟਰੈਕਟਰ, ਰੋਟੀ ਪਾਣੀ ਖਾਂਦੇ ਹਾਂ ਫਿਰ ਚੱਲਦੇ ਹਾਂ। ਅਤੇ ਮੁੰਡਿਓ ਹੁਣ ਕਰਦੀ ਹੈ ਮਾੜਾ ਸਲੰਸਰ ਚੇਂਜ, ਕਿਉਂਕਿ ਆਵਾਜ਼ ਹੁਣ ਆਪਾਂ ਨੂੰ ਚਾਹੀਦੀ ਆ, ਜਦ ਤਾਂ ਟੈਸਟਿੰਗ ਵਗੈਰਾ ਕਰਨੀ ਤੀ ਤਾਂ ਇੰਨੀ ਖਾਸ ਆਪਾਂ ਨੂੰ ਆਵਾਜ਼ ਵਗੈਰਾ ਚਾਹੀਦੀ ਨਹੀਂ ਤੀ। ਅਤੇ ਹੁਣ ਆਪਾਂ ਸਲੰਸਰ ਚੇਂਜ ਕਰ ਦਈਏ ਇੱਕ ਵਾਰ। ਲੋ ਬਈ ਜੱਟੋ, ਇੰਨੀ ਰਬੜ ਉੱਤਰ ਗਈ ਟਾਇਰ ਤੋਂ, ਅਤੇ ਹਾਲੇ ਤਾਂ ਹੋਰ ਵੀ ਉੱਥੇ ਥੋੜ੍ਹਾ ਟੈਸਟਿੰਗ ਵਗੈਰਾ ਕਰਨੀ ਆ, ਅਜੇ ਹੋਰ ਇੰਨੀ ਕੁਛ ਹੋਊਗੀ। ਅਤੇ ਜੱਟੋ ਹੁਣ ਚੱਲੇ ਆਪਾਂ ਲਾੜਵੇ, ਅਤੇ ਟਰੈਕਟਰ ਆਪਾਂ ਨੇ ਸਵੇਰੇ ਭੇਜਤਾ ਸੀਗਾ, ਅਤੇ ਹੁਣ ਆਪਾਂ ਚੱਲੇ ਮੋਟਰਸਾਈਕਲ 'ਤੇ, ਅਤੇ ਉੱਥੇ ਜਾ ਕੇ ਤੁਹਾਨੂੰ ਗੱਲਬਾਤ ਹੋਣੀ ਆ। ਜਿਹੜੀ ਬਾਕੀ ਦੀ ਟੈਸਟਿੰਗ ਵਗੈਰਾ ਉਹ ਸਾਰੀ ਉੱਥੇ ਹੀ ਕਰਨੀ ਆ, ਅਤੇ ਜਿੱਦਾਂ ਟੈਸਟਿੰਗ ਹੋ ਗਈ ਅਤੇ ਆਪਣਾ ਜਿਹੜਾ ਵੇਟ ਵੂਟ ਸੈੱਟ ਕਰਨਾ ਪ੍ਰੋਪਰ ਤਰ੍ਹਾਂ, ਅਤੇ ਉਹ ਸਾਰਾ ਕੁਛ ਉੱਥੇ ਹੀ ਕਰਦੇ ਹਾਂ ਆਪਾਂ ਚੱਲ ਕੇ। ਅਤੇ ਹੁਣ ਚੱਲਦੇ ਹਾਂ, ਅਤੇ ਨਾਲ ਆਪਣੇ ਜਾਣਾ ਜਸਪ੍ਰੀਤ ਨੇ, ਅਤੇ ਪਹਿਲਾਂ ਉਹਨੂੰ ਚੱਲਦੇ ਹਾਂ ਉਹਦੇ ਘਰ ਲੈਣ, ਫਿਰ ਚੱਲਦੇ ਹਾਂ ਅੱਗੇ। ਅਤੇ ਮੁੰਡੇ ਹੁਣ ਆਪਾਂ ਰੁਕੇ ਇੱਥੇ ਹਾਈਵੇ 'ਤੇ ਆ ਕੇ, ਅਤੇ ਪੇਟ ਚੱਲਦਾ ਬਲਵੀਰ ਬਾਈ ਦਾ, ਜ਼ਿਆਦਾ ਹੀ ਆਉਂਦੇ ਆ ਜਦੋਂ ਨਿਕਲਦੇ ਹਾਂ ਆਪਾਂ। ਉਹ ਬਾਈ ਕਹਿੰਦੇ ਵੇਟਿੰਗ ਹੋ ਗਈ ਖਤਮ, ਅਤੇ ਬਾਬਾ ਜੀ ਆ ਗਏ, ਖੋਇਆ ਦੁਆ ਵੀ ਕਰਾਉਣਾ। ਭੈਣ ਚੋ ਕੀ ਹੋਇਆ ਓਏ, ਹੋਰ ਯਾਰ ਬਾਈ ਹੁਣੇ ਇੰਨਾ ਘੈਂਟ ਐਕਸੀਡੈਂਟ ਹੋਇਆ, ਬਸ ਕੀ ਦੱਸੀਏ, ਮਤਲਬ ਪੂਰਾ ਦਾ ਪੂਰਾ ਇੱਕ ਹੀ ਰਿਕਸ਼ਾ ਪਲਟ ਗਿਆ। ਕਹਿੰਦੇ ਮੇਰੇ ਵੀਰੋ ਆ ਗਏ, ਦੇਖਿਓ ਜੰਪ ਨੇ। ਲੋ ਬਾਈ ਝੋਟਾ ਆ ਗਿਆ ਹੁਣ, ਤੇ ਚਲੋ ਬਾਈ ਹੁਣ ਮੁੰਡੇ ਟੈਸਟਿੰਗ ਹੋਊਗੀ, ਤੇ ਵਿਕਰਮ ਬਾਈ ਆਪਣੇ ਹੁਣ ਚੱਲਣਗੇ ਉੱਧਰ। ਚਲੋ ਬਾਈ ਮੁੰਡੇ ਟੈਸਟਿੰਗ ਸ਼ੁਰੂ ਹੋਣੇ ਵਾਲੀ ਆ, ਲਓ ਫਿਰ ਕਿ
ਦੂਜਾ ਰਾਊਂਡ ਭਾਈ ਮਹਿੰਦਰਾ ਅੱਗੇ ਉੱਥੇ ਲੱਗਣਾ ਸੀਗਾ ਕੰਧ 'ਚ ਤਾਂ ਮਸੀਂ ਉਹਦੇ ਬ੍ਰੇਕ ਲੱਗੇ ਨੇ ਆਪੀ ਭਾਈ ਮਹਿੰਦਰਾ ਨੂੰ ਫੁੱਲ ਰੇਸ 'ਤੇ ਛੱਡ ਕੇ ਦੇਖਾਂਗੇ ਮਹਿੰਦਰੇ ਅਤੇ ਹੋਲੈਂਡ ਨੂੰ ਦੋਨਾਂ ਨੂੰ ਟੈਸਟਿੰਗ ਚੱਲ ਰਹੀ ਆ ਕੋਈ ਐਸਾ ਉਹ ਨਹੀਂ ਕਿ ਮੁਕਾਬਲਾ ਚੱਲਦਾ ਬਹੁਤ ਸਿਰਫ ਟੈਸਟਿੰਗ ਆ ਦੋਨਾਂ ਟਰੈਕਟਰ ਟੈਸਟਿੰਗ ਕਰ ਰਹੇ ਹਾਂ ਭਾਈ ਪੰਜਵਾਂ ਉਹ ਮੈਚ ਆ ਦੇਖਦੇ ਹਾਂ ਮਤਲਬ ਪੰਜਵਾਂ ਰਾਊਂਡ ਆ ਚੱਲੇ ਲਾਸਟ ਟਾਈਮ ਟੈਸਟਿੰਗ ਲੈਣ ਫਿਰ ਸਿੱਧਾ ਹੁਣ ਟਰਾਲੀ 'ਤੇ ਲੱਦ ਕੇ ਫਿਰ ਲੈ ਕੇ ਚੱਲਾਂਗੇ ਹੁਣ ਲਾਸਟ ਟਾਈਮ ਟੈਸਟਿੰਗ ਲਾਂਗੇ ਜਾ ਕੇ ਇੱਕ ਵਾਰ ਟੈਸਟਿੰਗ ਦਿਖਾਉਂਦੇ ਆ
ਫੁੱਲ ਤਕੜਾ ਕੰਪੀਟੀਸ਼ਨ ਚੱਲਦਾ ਹਾਂ ਹਾਂ ਇਹ ਸਾਈਡ ਜਿਆਦਾ ਫੋਕਸ ਹੁੰਦੇ ਆ ਦੇਖਦਾ ਜਾਇਆ।